लास्ट वीडियो का क्वेश्चन है दोस्तों, अमृता प्रीतम कीड़ी रचना लिए भारतीय सहायता अकादमी पुरस्कार में दिता गया सी। तो अपने को चार ऑप्शन से नागमणि, सुनहेड़े, कागज के कैनवस, अज आखा वारिसानू। तो जिस दे लिए भारतीय सहायता अकादमी पुरस्कार मिले से अमृता प्रीतम जी ने, तो वो रचना से जी ऑप्शन नंबर बी सुनहेड़े। सो मोस्टली बहुत सारे स्टूडेंट्स ने ऑप्शन नंबर बी टिक किया सी, तो उनका राइट आंसर है जी। सत श्री अकाल जी सारे, स्वागत है जी थोड़े सारे का थोड़े अपने प्यारे यूट्यूब चैनल आर के स्टडी एग्जाम के। सो दोस्तों अज आप पटवारी स्पैशल क्लास अटेंड करा। सो इस अज आप जो अपना एग्रीकल्चर का पार्ट है, सो 10 नंबर का पूछा जाएगा पंजाब पटवारी पेपर में। सो अज इस वीडियो के डिस्कस करा। सो जो 20 क्वेश्चन होंगे बहुत ज़्यादा इंपॉर्टेंट ने, तो वीडियो एंड तक जरूर देखियो। एक एक जो क्वेश्चन है बहुत ज़्यादा इंपॉर्टेंट है, तो ना जो एक्सट्रा इफेक्ट होंगे वो भी अपना ना डिस्कस कर चलेंगे। इस दी पीडीएफ लिए तुसी साडे टैलीग्राम चैनल में ज्वाइन कर सकते हो, तो उसका लिंक है जो डिस्क्रिप्शन में दिता हुआ है, तुसी उत्थे जाके साडे टैलीग्राम चैनल में ज्वाइन कर सकते हो। तो आओ आप वीडियो में स्टार्ट करिए। फर्स्ट क्वेश्चन है जी अपने सामने, इन्हां विचों किहड़ी खाद नहीं है। तो अपने सामने चार ऑप्शन दिते हुए हैं, दसो कि इन्हां दे विचों किहड़ी खाद नहीं है। तो इन्हां दे विचों राइट आंसर हो जाएगा जी जो खाद नहीं है, सो ऑप्शन नंबर ए इस दे विचों राइट है। ठीक है जी। सो जो नाइट्रोजन सल्फेट है वो इन्हां जो खाद नहीं है, बाकी तीन ने जो एक खाद की किस्म ने। ठीक है जी। सो ऑप्शन नंबर ए इस दे विचों राइट है, सो नाइट्रोजन सल्फेट है जो एक खाद नहीं है। वादे नैक्सट क्वेश्चन के वाल आप। नैक्सट क्वेश्चन है दोस्तों, हेठ लिखिया फसलों विचों किस नूं स्वर्ण रेशा कहा जाता है। सो स्वर्ण रेशे की फसल किसनों कहा जाता है जी, चार ऑप्शन ने अपने कोल। तो जो स्वर्ण रेशा कहा जाता है जी, सो ऑप्शन नंबर डी पटसन। ठीक है जी। सो पटसन स्वर्ण रेशा कहा जाता है, इंपॉर्टेंट क्वेश्चन है ये। ठीक है जी। सो चंगी तरह वेख लियो। नैक्सट क्वेश्चन है जी, किहड़े कीट के हमले नाल जो ज्वार की फसल होंगी अपनी वो सुक जाती है। सो चार ऑप्शन ने अपने कोल, तो इन्हों दसो किहड़ा कीट है जिस दे नाल अपनी हमले जो जो कीट है वो हमला करता है फसल के उपर, ज्वार फसल के उपर, तो उस जी फसल सुक जाती है। तो चारों में कि राइट है जी, तो इन्होंने राइट हो जाएगा जी ऑप्शन नंबर बी माइट। ठीक है जी। सो माइट एक अजिहा कीट है जिस दे हमले नाल जो ज्वार की फसल होंगी है वो मुरझा जाती है, मतलब कि सुक जाती है। सो ऑप्शन नंबर बी माइट। ठीक है जी। चंगी तरह वेख लियो इस क्वेश्चन, देखते हैं नैक्सट क्वेश्चन। आप नैक्सट क्वेश्चन है दोस्तों, मक्की विच नदीनां नूं नष्ट करन लई किहड़े नदीन नाशकों की वरतों की जाती है। चार ऑप्शन है अपने कोल, तो दसो इन राइट में किहड़ा होगा जी। सो उन्होंने नदियों नष्ट करने के लिए जो नदी नाशक की वरतों की जाती है जी मक्की, तो वह जी ऑप्शन नंबर ए एंट्राजीन। सो एंट्राजीन इस राइट आंसर है जी, ऑप्शन नंबर ए इस राइट है। देखते हैं नैक्सट क्वेश्चन। आप नैक्सट क्वेश्चन अपने को, मक्की की अत नवी प्रजाति कि है। मक्की की नवी प्रजाति कि है जी, चार ऑप्शन ने, तो दसो इन कि राइट है जी। सो मक्की की जो नवी प्रजाति है, सो ऑप्शन नंबर डी इस राइट है, आजाद उत्तम। सो मक्की की जो नवी प्रजाति है उसका नाम है जी आजाद उत्तम। तो जो भारत के मक्की की पैदावार के जो नज़रिए तो देखिए तो उसका स्थान है जी फोर्थ, मतलब चौथा। ठीक है जी। नैक्सट क्वेश्चन है दोस्तों, टिक्का रोग एक प्रमुख फसल का नाँ है। सो जो टिक्का रोग है वो किस फसल का नाँ जी, तो इन्हों राइट आंसर होगा जी जो टिक्का रोग है वह मूंगफली का रोग है एक। ठीक है जी। तो ऑप्शन नंबर ए इस राइट है। तो मूंगफली है जो वध सब तो वध उत्पादक राज कि जी मूंगफली का, तो वो है जी गुजरात। ठीक है जी। तो ये भी तुसी नाल नाल याद रखना है। सो जो मूंगफली दे विच उत्पादक सब तो वध पैदा करता है तो वह जी गुजरात, ते जो टिक्का रोग है वह मूंगफली दे नाल संबंधित है। वेखते हैं नैक्सट क्वेश्चन। आप नैक्सट क्वेश्चन, अलसी विच सब तो वध मात्रा विच पाई जाती है। सो अलसी दे विच सब तो वध मात्रा विच की पाया जाता जी, तो चारों दे विच दसो कि राइट है जी। सो अलसी दे विच पाया जाता जी ऑप्शन नंबर सी चर्बी। ठीक है। सो अलसी दे विच सब तो वध मात्रा विच पाई जाती है चर्बी, तो ऑप्शन नंबर सी इस राइट है। इंपॉर्टेंट क्वेश्चन है ये, वेखते हैं नैक्सट क्वेश्चन। आप नैक्सट क्वेश्चन है दोस्तों अपने कोल, वैज्ञानिक भूरी सरों का जन्म स्थान कितने मानते हैं। जो सरों है भूरी सरों का जन्म स्थान कि जी, इन्हें चारों के बच्चों, तो इन्होंने चार देशों के बच्चों जी जो भूरी सरों का जन्म स्थान है वह अफगानिस्तान। ठीक है। ऑप्शन नंबर ए इस राइट है। तो सब तो वह सरों है जो वो कितने पाई जाती है, वो भारत में पाई जाती है जी। ठीक है। सब तो वह जो सरों है वो भारत में पाई जाती है, तो सरों के बच्चे एक रोग भी पाया जाता है उसका नाम है जी मोजोक। ठीक है जी। कई बार पूछ लेंगे ने, तो उस रोग का नाम है जी मोजोक। ठीक है। सरों के बच्चे रोग पाया जाता है। तो वेखते अपन नैक्सट क्वेश्चन। नैक्सट क्वेश्चन है दोस्तों, गन्ने हेठां विचों किहड़ी जलवायु चाहिए होंगी है। सो चार प्रकार की जलवायु अपने कोल, तो गन्ने हेठां विचों मतलब दसो जी किहड़ी जलवायु चाहिए होंगी है, तो वह राइट आंसर जी ऑप्शन नंबर ए गर्म तर। ठीक है जी। सो गन्ने जो जलवायु चाहिए है वह गर्म तर जलवायु चाहिए है,
ਅਤੇ ਜੋ ਵਿਸ਼ਵ ਦੇ ਵਿੱਚ ਸਭ ਤੋਂ ਵੱਧ ਗੰਨਾ ਪੈਦਾ ਕਰਨ ਵਾਲਾ ਦੇਸ਼ ਕਿਹੜਾ ਜੀ? ਸੋ ਆ ਉਹ ਭਾਰਤ। ਠੀਕ ਹੈ ਜੀ, ਆਪਣਾ ਦੇਸ਼ ਭਾਰਤ ਹੈ ਜੋ ਸਭ ਤੋਂ ਵੱਧ ਗੰਨਾ ਪੈਦਾ ਕਰਦਾ ਹੈ। ਅਤੇ ਜੋ ਗੰਨੇ ਦੀ ਫਸਲ ਬੀਜੀ ਜਾਂਦੀ ਹੈ ਉਹ ਕਦੋਂ ਬੀਜੀ ਜਾਂਦੀ ਹੈ? ਉਹ ਫਰਵਰੀ ਤੋਂ, ਠੀਕ ਹੈ ਜੀ, ਫਰਵਰੀ ਤੋਂ ਅਪ੍ਰੈਲ ਦੇ ਵਿਚਕਾਰ ਬੀਜੀ ਜਾਂਦੀ ਹੈ। ਤਾਂ ਇਹ ਵੀ ਤੁਸੀਂ ਨਾਲ ਨਾਲ ਨੋਟ ਰੱਖ ਲਿਓ। ਠੀਕ ਹੈ ਜੀ, ਵੇਖਦੇ ਆਪਾਂ ਨੈਕਸਟ ਕੁਸ਼ਚਨ। ਨੈਕਸਟ ਕੁਸ਼ਚਨ ਹੈ, ਛੋਲਿਆਂ ਵਿੱਚ ਝੁਲਸ ਰੋਗ ਹੁੰਦਾ ਹੈ। ਸੋ ਛੋਲਿਆਂ ਵਿੱਚ ਜੋ ਝੁਲਸ ਰੋਗ ਪੈਦਾ ਹੁੰਦਾ ਹੈ ਉਹ ਕਿਸ ਤਰ੍ਹਾਂ ਹੀ ਹੁੰਦਾ ਹੈ? ਚਾਰ ਆਪਸ਼ਨ ਨੇ, ਤਾਂ ਇਹਨਾਂ ਦੇ ਵਿੱਚੋਂ ਰਾਈਟ ਆਂਸਰ ਹੋਵੇਗਾ ਜੀ ਆਪਸ਼ਨ ਨੰਬਰ ਏ, ਉੱਲੀ ਦੁਆਰਾ। ਸੋ ਛੋਲਿਆਂ ਦੇ ਵਿੱਚ ਜੋ ਝੁਲਸ ਰੋਗ ਹੁੰਦਾ ਹੈ ਉਹ ਉੱਲੀ ਦੁਆਰਾ ਹੁੰਦਾ ਹੈ। ਅਤੇ ਕਈ ਵਾਰ ਐਗਜ਼ਾਮ ਦੇ ਵਿੱਚ ਬਨਸਪਤਿਕ ਨਾਮ, ਤਾਂ ਉਹ ਕੀ ਹੈ ਜੀ? ਸਿਸਰ ਐਰੇਟਨਮ। ਤਾਂ ਜੋ ਛੋਲਿਆਂ ਦਾ ਜੋ ਬਨਸਪਤਿਕ ਨਾਮ ਹੈ ਜੋ ਉਹ ਹੈ ਸਿਸਰ ਐਰੇਟਨਮ। ਨੈਕਸਟ ਕੁਸ਼ਚਨ, ਪੰਜਾਬ ਵਿੱਚ ਗੁੜ ਅਤੇ ਸ਼ੱਕਰ ਕਿਸ ਨਵੇਂ ਬ੍ਰਾਂਡ ਦੇ ਨਾਮ ਦੇ ਤਹਿਤ ਲਾਂਚ ਕੀਤੇ ਗਏ ਨੇ? ਚਾਰ ਆਪਸ਼ਨ ਨੇ, ਤਾਂ ਦੱਸੋ ਜੀ ਜੋ ਪੰਜਾਬ ਦੇ ਵਿੱਚ ਗੁੜ ਅਤੇ ਸ਼ੱਕਰ ਹੈ ਉਹ ਕਿਸ ਨਵੇਂ ਬ੍ਰਾਂਡ ਨਾਮ ਦੇ ਤਹਿਤ ਲਾਂਚ ਕੀਤੇ ਗਏ ਨੇ? ਤਾਂ ਇਹਨਾਂ ਦੇ ਵਿੱਚੋਂ ਰਾਈਟ ਆਂਸਰ ਹੋਵੇਗਾ ਜੀ ਸੋ ਆਪਸ਼ਨ ਨੰਬਰ ਏ, ਫਤਿਹ। ਅਤੇ ਇਹਨਾਂ ਦੇ ਜੋ ਲਾਂਚ ਕੀਤਾ ਗਿਆ ਉਹ ਕੀਤਾ ਜੀ ਸੁਖਜਿੰਦਰ ਸਿੰਘ ਰੰਧਾਵਾ ਨੇ। ਠੀਕ ਹੈ ਜੀ, ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਨੂੰ ਲਾਂਚ ਕੀਤਾ ਹੈ। ਸੋ ਉਸਦੀ ਕਿਸਮ ਦਾ ਨਾਮ ਹੈ ਜੀ ਫਤਿਹ, ਆਪਸ਼ਨ ਨੰਬਰ ਏ ਇਸ ਦੇ ਵਿੱਚੋਂ ਰਾਈਟ ਹੈ। ਵੇਖਦੇ ਹਾਂ ਨੈਕਸਟ ਕੁਸ਼ਚਨ ਆਪਾਂ। ਨੈਕਸਟ ਕੁਸ਼ਚਨ, ਸਭ ਤੋਂ ਵੱਧ ਭੋਜਨ ਪਦਾਰਥ ਪੈਦਾ ਕਰਨ ਵਾਲਾ ਰਾਜ ਕਿਹੜਾ ਹੈ? ਤਾਂ ਰਾਜ ਪੁੱਛਿਆ ਗਿਆ, ਤਾਂ ਦੱਸੋ ਜੀ ਚਾਰਾਂ ਆਪਸ਼ਨਾਂ ਦੇ ਵਿੱਚੋਂ। ਸੋ ਭਾਰਤ ਦੇ ਚਾਰ ਰਾਜ ਨੇ ਆਪਣੇ ਕੋਲ, ਤਾਂ ਦੱਸਣਾ ਵੀ ਚਾਰ ਰਾਜਾਂ ਦੇ ਵਿੱਚੋਂ ਜੋ ਸਭ ਤੋਂ ਵੱਧ ਭੋਜਨ ਪਦਾਰਥ ਪੈਦਾ ਕਰਦਾ ਹੈ ਤਾਂ ਉਹ ਕਿਹੜਾ ਰਾਜ ਹੈ? ਤਾਂ ਆਪਸ਼ਨ ਨੰਬਰ ਸੀ ਇਸ ਦੇ ਵਿੱਚ ਰਾਈਟ ਹੈ ਜੀ ਉੱਤਰ ਪ੍ਰਦੇਸ਼। ਸੋ ਉੱਤਰ ਪ੍ਰਦੇਸ਼ ਹੈ ਜੋ ਭੋਜਨ ਪਦਾਰਥ ਵਿੱਚ ਸਭ ਤੋਂ ਵੱਧ ਪੈਦਾ ਕਰਦਾ ਹੈ। ਠੀਕ ਹੈ, ਜਿੰਨੇ ਵੀ ਆਪਣੇ ਭੋਜਨ ਪਦਾਰਥ ਨੇ ਸਭ ਤੋਂ ਵੱਧ ਹੈ ਜੋ ਉੱਤਰ ਪ੍ਰਦੇਸ਼ ਪੈਦਾ ਕਰਦਾ ਹੈ। ਨੈਕਸਟ ਕੁਸ਼ਚਨ, ਆਪਣੇ ਕੋਲ ਖੈਰਾ ਰੋਗ ਉਤਪੰਨ ਹੁੰਦਾ ਹੈ। ਸੋ ਖੈਰਾ ਰੋਗ ਹੈ ਜੋ ਕਿਸ ਤਰ੍ਹਾਂ ਹੀ ਉਤਪੰਨ ਹੁੰਦਾ ਜੀ? ਚਾਰ ਆਪਸ਼ਨ ਨੇ ਆਪਣੇ ਕੋਲ, ਦੇਖ ਸਕਦੇ ਹੋ ਤੁਸੀਂ। ਤਾਂ ਸਹੀ ਆਂਸਰ ਹੈ ਜੀ ਜੋ ਖੈਰਾ ਰੋਗ ਹੈ ਉਹ ਚਾਵਲ ਦੇ ਵਿੱਚ ਉਤਪੰਨ ਹੁੰਦਾ ਹੈ। ਸੋ ਆਪਸ਼ਨ ਨੰਬਰ ਏ ਇਸ ਦੇ ਵਿੱਚੋਂ ਰਾਈਟ ਹੈ। ਸੋ ਖੈਰਾ ਰੋਗ ਹੈ ਜੋ ਚਾਵਲ ਦੇ ਵਿੱਚ ਪੈਦਾ ਹੁੰਦਾ ਹੈ। ਨੈਕਸਟ ਕੁਸ਼ਚਨ, ਸੋਇਆਬੀਨ ਵਿੱਚ ਖਾਦ ਤੱਤਾਂ ਦੀ ਜ਼ਰੂਰਤ ਹੁੰਦੀ ਹੈ। ਆਪਣੇ ਕੋਲ ਚਾਰ ਖਾਦ ਤੱਤ ਨੇ, ਇਹਨਾਂ ਦੇ ਵਿੱਚ ਦੱਸਣਾ ਹੈ ਵੀ ਸੋਇਆਬੀਨ ਦੇ ਵਿੱਚ ਕਿਹੜੇ ਖਾਦ ਤੱਤਾਂ ਦੀ ਜ਼ਰੂਰਤ ਹੁੰਦੀ ਹੈ? ਤਾਂ ਇਹਨਾਂ ਦੇ ਵਿੱਚੋਂ ਰਾਈਟ ਆਂਸਰ ਹੈ ਜੀ ਜੋ ਸੋਇਆਬੀਨ ਦੇ ਵਿੱਚ ਖਾਦ ਤੱਤਾਂ ਦੀ ਜ਼ਰੂਰਤ ਹੁੰਦੀ ਹੈ। ਸੋ ਆਪਸ਼ਨ ਨੰਬਰ ਬੀ ਇਸ ਦੇ ਵਿੱਚੋਂ ਰਾਈਟ ਹੈ ਜੀ, ਫਾਸਫੋਰਸ ਦੀ। ਸੋ ਸੋਇਆਬੀਨ ਦੇ ਵਿੱਚ ਫਾਸਫੋਰਸ ਖਾਦ ਤੱਤਾਂ ਦੀ ਜ਼ਰੂਰਤ ਹੁੰਦੀ ਹੈ। ਸੋ ਆਪਸ਼ਨ ਨੰਬਰ ਬੀ ਇਸ ਦੇ ਵਿੱਚੋਂ ਰਾਈਟ ਹੋਵੇਗਾ। ਨੈਕਸਟ ਦੇਖਦੇ ਆਪਾਂ। ਨੈਕਸਟ ਕੁਸ਼ਚਨ ਹੈ, ਕੰਡੀ ਮਿੱਟੀ ਪੰਜਾਬ ਰਾਜ ਦੇ ਕਿਹੜੇ ਹਿੱਸੇ ਵਿੱਚ ਪਾਈ ਜਾਂਦੀ ਹੈ? ਚਾਰ ਆਪਸ਼ਨ ਨੇ, ਤਾਂ ਜੋ ਕੰਡੀ ਮਿੱਟੀ ਹੈ ਜੀ ਉਹ ਪੰਜਾਬ ਰਾਜ ਦੇ ਹੁਸ਼ਿਆਰ ਦੇ ਵਿੱਚ ਪਾਈ, ਹੁਸ਼ਿਆਰਪੁਰ ਦੇ ਵਿੱਚ ਪਾਈ ਜਾਂਦੀ ਹੈ। ਸੋ ਆਪਸ਼ਨ ਨੰਬਰ ਏ ਇਸ ਦੇ ਵਿੱਚੋਂ ਰਾਈਟ ਹੈ ਜੀ, ਠੀਕ ਹੈ, ਹੁਸ਼ਿਆਰਪੁਰ ਦੇ ਵਿੱਚ। ਸੋ ਜੋ ਕੰਡੀ ਮਿੱਟੀ ਹੈ ਉਹ ਪੰਜਾਬ ਰਾਜ ਦੇ ਹੁਸ਼ਿਆਰਪੁਰ ਹਿੱਸੇ ਵਿੱਚ ਪਾਈ ਜਾਂਦੀ ਹੈ। ਸੋ ਆਪਸ਼ਨ ਨੰਬਰ ਏ ਇਸ ਦੇ ਵਿੱਚੋਂ ਰਾਈਟ ਹੋਵੇਗਾ। ਇੰਪੋਰਟੈਂਟ ਕੁਸ਼ਚਨ ਹੈ ਵੀ, ਵੇਖਦੇ ਨੈਕਸਟ ਕੁਸ਼ਚਨ ਆਪਾਂ। ਨੈਕਸਟ ਕੁਸ਼ਚਨ, ਖੇਤੀ ਆਧਾਰਿਤ ਉਦਯੋਗਾਂ ਨੂੰ ਕਿੰਨੇ ਸ਼੍ਰੇਣੀਆਂ ਵਿੱਚ ਵੰਡਿਆ ਜਾ ਸਕਦਾ ਹੈ? ਸੋ ਇੱਥੇ ਪ੍ਰਿੰਟਿੰਗ ਮਿਸਟੇਕ ਹੈ ਜੀ। ਖੇਤੀ ਆਧਾਰਿਤ ਉਦਯੋਗਾਂ ਨੂੰ ਕਿੰਨੇ ਸ਼੍ਰੇਣੀ ਵਿੱਚ ਵੰਡਿਆ ਜਾ ਸਕਦਾ ਹੈ? ਤਾਂ ਆਪਸ਼ਨ ਦੇਖ ਲੈਂਦੇ ਹਾਂ। ਤਾਂ ਦੱਸੋ ਜੀ ਇਹਨਾਂ ਦੇ ਵਿੱਚੋਂ ਕਿਹੜਾ ਰਾਈਟ ਹੋਵੇਗਾ ਜਿਹਦੇ ਵਿੱਚੋਂ ਜੋ ਖੇਤੀ ਆਧਾਰਿਤ ਉਦਯੋਗਾਂ ਨੂੰ ਕਿੰਨੇ ਸ਼੍ਰੇਣੀ ਵਿੱਚ ਵੰਡਿਆ ਜਾ ਸਕਦਾ ਹੈ? ਤਾਂ ਇਹਨਾਂ ਦੇ ਵਿੱਚ ਰਾਈਟ ਆਂਸਰ ਹੋਵੇਗਾ ਜੀ ਸੋ ਆਪਸ਼ਨ ਨੰਬਰ ਬੀ, ਦੋ ਦੇ ਵਿੱਚ। ਤਾਂ ਦੋ ਸ਼੍ਰੇਣੀਆਂ ਕਿਹੜੀਆਂ ਕਿਹੜੀਆਂ ਨੇ ਜਿਨ੍ਹਾਂ ਨੂੰ ਖੇਤੀ ਆਧਾਰਿਤ ਉਦਯੋਗਾਂ ਵਿੱਚ ਵੰਡਿਆ ਜਾ ਸਕਦਾ ਹੈ? ਤਾਂ ਪਹਿਲੀ ਹੈ ਜੀ ਖਾਦ ਪ੍ਰਸੰਸਕਰਨ ਉਦਯੋਗ, ਅਤੇ ਦੂਜੀ ਹੈ ਜੀ ਗੈਰ ਖਾਦ ਪ੍ਰਸੰਸਕਰਨ ਉਦਯੋਗ। ਠੀਕ ਹੈ ਜੀ, ਸੋ ਫਸਟ ਹੈ ਖਾਦ ਪ੍ਰਸੰਸਕਰਨ ਉਦਯੋਗ ਅਤੇ ਦੂਸਰੀ ਹੈ ਗੈਰ ਖਾਦ ਪ੍ਰਸੰਸਕਰਨ ਉਦਯੋਗ। ਤਾਂ ਦੋਵੇਂ ਯਾਦ ਰੱਖਣੇ ਤੁਸੀਂ, ਇੰਪੋਰਟੈਂਟ ਨੇ। ਵੇਖਦੇ ਨੈਕਸਟ ਕੁਸ਼ਚਨ ਆਪਾਂ। ਨੈਕਸਟ ਕੁਸ਼ਚਨ ਹੈ, ਕੇਸਰ ਕਿਸ ਤੋਂ ਪ੍ਰਾਪਤ ਕੀਤਾ ਜਾਂਦਾ ਹੈ? ਬੀਜ, ਜੜ, ਫਲ ਜਾਂ ਫੁੱਲ ਤੋਂ? ਤਾਂ ਜੋ ਕੇਸਰ ਹੁੰਦਾ ਜੀ ਉਹ ਫੁੱਲ ਤੋਂ ਪ੍ਰਾਪਤ ਕੀਤਾ ਜਾਂਦਾ ਹੈ। ਸੋ ਆਪਸ਼ਨ ਨੰਬਰ ਡੀ ਇਸ ਦੇ ਵਿੱਚੋਂ ਰਾਈਟ ਹੋਇਆ। ਸੋ ਕੇਸਰ ਹੈ ਜੋ ਫੁੱਲ ਤੋਂ ਪ੍ਰਾਪਤ ਕੀਤਾ ਜਾਂਦਾ ਹੈ, ਤਾਂ ਰਾਈਟ ਆਪਸ਼ਨ ਡੀ। ਵੇਖਦੇ ਹਾਂ ਨੈਕਸਟ ਕੁਸ਼ਚਨ ਆਪਾਂ। ਨੈਕਸਟ ਕੁਸ਼ਚਨ ਆਪਣੇ ਕੋਲ, ਸਫੈਦ ਕ੍ਰਾਂਤੀ ਦੇ ਪਿਤਾਮਾ ਕਿਸ ਨੂੰ ਮੰਨਿਆ ਗਿਆ ਹੈ? ਜੋ ਕ੍ਰਾਂਤੀ ਸੀ ਆਪਣੀ ਸਫੈਦ ਕ੍ਰਾਂਤੀ, ਸੋ ਦੱਸਦਾ ਤੁਹਾਨੂੰ ਇਹ ਦੁੱਧ ਦੇ ਨਾਲ ਸੰਬੰਧਿਤ ਸੀ, ਸਫੈਦ ਕ੍ਰਾਂਤੀ ਸੀ ਜੋ। ਤਾਂ ਪੁੱਛਿਆ ਗਿਆ ਵੀ ਪਿਤਾਮਾ ਕੌਣ ਸੀ, ਕਿਸ ਨੂੰ ਮੰਨਿਆ ਗਿਆ ਸਫੈਦ ਕ੍ਰਾਂਤੀ ਦੇ? ਤਾਂ ਚਾਰ ਆਪਸ਼ਨ ਨੇ ਆਪਣੇ ਕੋਲ, ਤਾਂ ਇਹਨਾਂ ਦੇ ਵਿੱਚੋਂ ਰਾਈਟ ਆਂਸਰ ਹੋਵੇਗਾ ਜੀ ਸੋ ਆਪਸ਼ਨ ਨੰਬਰ ਬੀ ਇਸ ਦੇ ਵਿੱਚੋਂ ਰਾਈਟ ਹੈ, ਡਾਕਟਰ ਵੀ ਕੁਰੀਅਨ ਨੂੰ। ਠੀਕ ਹੈ ਜੀ, ਸੋ ਸਫੈਦ ਕ੍ਰਾਂਤੀ ਦੇ ਪਿਤਾਮਾ ਮੰਨਿਆ ਗਿਆ ਉਹ ਡਾਕਟਰ ਵੀ ਕੁਰੀਅਨ ਨੂੰ ਮੰਨਿਆ ਗਿਆ, ਸੋ ਆਪਸ਼ਨ ਨੰਬਰ ਬੀ ਇਸ ਦੇ ਵਿੱਚੋਂ ਰਾਈਟ ਹੋਵੇਗਾ। ਵਧਿਆ, ਨੈਕਸਟ ਕੁਸ਼ਚਨ ਦੀ ਵੱਲ ਆਪਾਂ। ਨੈਕਸਟ ਕੁਸ਼ਚਨ ਹੈ ਦੋਸਤੋ ਆਪਣੇ ਕੋਲ, ਪੌਦਿਆਂ ਦੀ ਬਿਮਾਰੀਆਂ ਦਾ ਅਧਿਐਨ ਕੌਣ ਕਰਦਾ ਹੈ? ਚਾਰ ਆਪਸ਼ਨ ਨੇ, ਕੁਸ਼ਚਨ ਬਹੁਤ ਜ਼ਿਆਦਾ ਮੋਸਟ ਇੰਪੋਰਟੈਂਟ ਕੁਸ਼ਚਨ ਹੈ। ਤਾਂ ਪੌਦਿਆਂ ਦੀ ਬਿਮਾਰੀ ਦਾ ਅਧਿਐਨ ਕੌਣ ਕਰਦਾ ਜੀ? ਤਾਂ ਇਹਨਾਂ ਦੇ ਵਿੱਚੋਂ ਰਾਈਟ ਆਂਸਰ ਹੋਵੇਗਾ ਜੀ ਆਪਸ਼ਨ ਨੰਬਰ ਸੀ, ਪੌਦਾ ਪੈਥੋਲੋਜਿਸਟ। ਠੀਕ ਹੈ ਜੀ, ਸੋ ਆਪਸ਼ਨ ਨੰਬਰ ਸੀ ਇਸ ਦੇ ਵਿੱਚ ਰਾਈਟ ਹੋਵੇਗਾ, ਪੌਦਾ ਪੈਥੋਲੋਜਿਸਟ ਜੋ ਪੌਦਿਆਂ ਦੀ ਬਿਮਾਰੀ ਦਾ ਅਧਿਐਨ ਕਰਦਾ ਹੈ। ਸੋ ਆਪਸ਼ਨ ਨੰਬਰ ਸੀ ਇਸ ਦੇ ਵਿੱਚੋਂ ਰਾਈਟ ਹੋਵੇਗਾ। ਸੋ ਬਹੁਤ ਜ਼ਿਆਦਾ ਮੋਸਟ ਇੰਪੋਰਟੈਂਟ ਕੁਸ਼ਚਨ ਹੈ, ਚੰਗੀ ਤਰ੍ਹਾਂ ਯਾਦ ਕਰ ਲਿਓ ਇਸ ਕੁਸ਼ਚਨ ਨੂੰ। ਵਧਦੇ ਨੈਕਸਟ ਕੁਸ਼ਚਨ ਦੇ ਵੱਲ ਆਪਾਂ।
ਅੱਜ ਦਾ ਆਪਣਾ ਨੈਕਸਟ ਅਤੇ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਇਹ ਕੁਐਸਚਨ ਹੈ ਕ੍ਰਿਸ਼ੀ ਉਡਾਨ ਸਕੀਮ ਕਿਹੜੇ ਮੰਤਰਾਲੇ ਦੁਆਰਾ ਸ਼ੁਰੂ ਜਾਰੀ ਕੀਤੀ ਗਈ ਹੈ ਵਿੱਤ ਮੰਤਰਾਲੇ ਸਿਹਤ ਅਤੇ ਪਰਿਵਾਰ ਕਲਿਆਣ ਮੰਤਰਾਲਾ ਨਾਗਰਿਕ ਉੱਡਣ ਮੰਤਰਾਲਾ ਜਾਂ ਫਿਰ ਖੇਤੀਬਾੜੀ ਮੰਤਰਾਲਾ ਤਾਂ ਇਸਦਾ ਆਂਸਰ ਹੈ ਜੋ ਨੀਚੇ ਕਮੈਂਟ ਬਾਕਸ ਦੇ ਵਿੱਚ ਕਰਨਾ ਹੈ ਠੀਕ ਹੈ ਜੀ ਜਿਸ ਨੂੰ ਵੀ ਇਸਦਾ ਰਾਈਟ ਆਂਸਰ ਪਤਾ ਹੋਵੇਗਾ ਉਹ ਆਪਣਾ ਆਂਸਰ ਨੀਚੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰਿਓ ਠੀਕ ਹੈ ਜੀ ਆਈ ਹੋਪ ਦੋਸਤੋ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਅਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਇਸੇ ਤਰ੍ਹਾਂ ਸਾਡੇ ਨਾਲ ਜੋ ਪਟਵਾਰੀ ਦੀ ਜੀਕੇ ਦੀ ਟੈਸਟ ਸੀਰੀਜ਼ ਚੱਲਦੀ ਰਹੇਗੀ ਅਤੇ ਸਾਡੇ ਚੈਨਲ ਦੇ ਨਾਲ ਐਵੇਂ ਜੁੜੇ ਰਹੋ ਅਤੇ ਜੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਜੋ ਨਾਲ ਵਾਲੀ ਬੈਲ ਆਈਕਨ ਹੈ ਉਸ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਂ ਨਵੀਂ ਵੀਡੀਓ ਦੀ ਅਪਡੇਟ ਹੈ ਜੋ ਸਮੇਂ ਸਮੇਂ ਦੇ ਉੱਪਰ ਮਿਲਦੀ ਰਹੇ ਠੀਕ ਹੈ ਜੀ ਅਤੇ ਜੋ ਪਟਵਾਰੀ ਦਾ ਸਾਰਾ ਸਿਲੇਬਸ ਹੈ ਉਹ ਆਪਾਂ ਪੇਪਰ ਤੋਂ ਪਹਿਲਾਂ ਕੰਪਲੀਟ ਕਰ ਸਕੀਏ ਇਵੇਂ ਸਾਡੇ ਚੈਨਲ ਬਣੇ ਰਹੋ ਓਕੇ ਥੈਂਕ ਯੂ ਫੋਰ ਵਾਚਿੰਗ